ਅੱਜ ਤੁਹਾਨੂੰ ਮੈਂ ਇਹ ਦੋ ਰੰਗ ਦਾ ਡਿਜ਼ਾਈਨ ਬਣਾਉਣਾ ਦੱਸਣ ਲੱਗੀ। ਇਹ ਬੱਚਿਆਂ ਦੇ ਸਵੈਟਰ ਤੇ ਡਿਜ਼ਾਈਨ ਬਹੁਤ ਵਧੀਆ ਲੱਗਦਾ ਹੈ। ਇਹ 7 ਫੰਦਿਆਂ ਦਾ ਡਿਜ਼ਾਈਨ ਆ। ਇਹ ਮੈਂ ਤੁਹਾਨੂੰ ਬਣਾਉਣਾ ਦੱਸਦੀ ਆ। ਪਹਿਲੇ 6 ਫੰਦੇ ਆਪਾਂ ਲਾਲ ਰੰਗ ਨਾਲ ਉਣਾਂਗੇ। ਇੱਕ ਫੰਦਾ ਵਾਈਟ, ਫਿਰ 6 ਫੰਦੇ ਲਾਲ, ਇੱਕ ਫੰਦਾ ਵਾਈਟ। ਇਸ ਤਰ੍ਹਾਂ ਹੀ ਆਪਾਂ ਪੂਰੀ ਸਿਲਾਈ ਕੰਪਲੀਟ ਕਰਾਂਗੇ। ਲਾਸਟ ਤੇ ਆਪਣੇ ਕੋਲ ਇੱਕ ਫੰਦਾ ਚਿੱਟਾ ਆ ਗਿਆ। ਹੁਣ ਉਲਟੀ ਸਿਲਾਈ ਇਹਦੀ। ਵਾਈਟ ਫੰਦੇ 2 ਹੋ ਜਾਣਗੇ। ਇਧਰੋਂ ਆਪਾਂ ਵਧਾਉਂਦੇ ਜਾਣਾ। ਜਿਹੜੇ ਰੈੱਡ ਫੰਦੇ ਲਾਲ ਫੰਦੇ ਉਹ ਆਪਣੇ ਇੱਕ ਇੱਕ ਫੰਦਾ ਘਟਦਾ ਜਾਊਗਾ। ਲਾਲ ਫੰਦੇ ਆਪਣੇ ਕੋਲ 5 ਰਹਿ ਜਾਣਗੇ। ਫਿਰ ਚਿੱਟੇ ਫੰਦੇ 2, ਲਾਲ ਫੰਦੇ 5। ਇਸ ਤਰ੍ਹਾਂ ਆਪਾਂ ਪੂਰੀ ਸਿਲਾਈ ਕੰਪਲੀਟ ਕਰਾਂਗੇ। ਤੀਸਰੀ ਸਿਲਾਈ ਚੜਨ ਲੱਗੀ ਹੁਣ ਆਪਣੀ ਡਿਜ਼ਾਈਨ ਦੀ। ਪਹਿਲੇ ਫੰਦੇ ਆਪਣੇ ਆਉਣਗੇ 4, ਵਾਈਟ ਫੰਦੇ ਆਪਣੇ 3 ਹੋ ਜਾਣਗੇ। ਆਪਾਂ ਜਿਹੜੇ ਲਾਲ ਫੰਦੇ ਉਹ ਇੱਕ ਇੱਕ ਘਟਾਉਂਦੇ ਜਾਣਾ। ਜਿਹੜੇ ਚਿੱਟੇ ਫੰਦੇ ਉਹ ਇੱਕ ਇੱਕ ਵਧਾਉਂਦੇ ਜਾਣਾ ਹੈ। ਫਿਰ ਲਾਲ ਫੰਦੇ ਆਪਣੇ 4 ਰਹਿ ਜਾਣਗੇ। ਚਿੱਟੇ ਫੰਦੇ 3 ਹੋ ਜਾਣਗੇ। ਇਸ ਤਰ੍ਹਾਂ ਹੀ ਆਪਾਂ ਪੂਰੀ ਸਿਲਾਈ ਕੰਪਲੀਟ ਕਰਾਂਗੇ। ਹੁਣ ਆਪਣੀ ਉਲਟੀ ਸਿਲਾਈ ਹੈ, ਚੌਥੀ ਸਿਲਾਈ ਚੜਨ ਲੱਗੀ ਆ। ਹੁਣ ਜਿਹੜੇ ਵਾਈਟ ਫੰਦੇ ਆਪਾਂ 4 ਬਣਾ ਕਰ ਲਾਂਗੇ। ਜਿਹੜੇ ਲਾਲ ਫੰਦੇ ਆ ਉਹ ਆਪਣੇ 3 ਰਹਿ ਜਾਣਗੇ। ਫਿਰ ਵਾਈਟ ਫੰਦੇ 4, ਲਾਲ ਫੰਦੇ 3। ਇਸ ਤਰ੍ਹਾਂ ਹੀ ਆਪਾਂ ਪੂਰੀ ਸਿਲਾਈ ਕੰਪਲੀਟ ਕਰਾਂਗੇ। ਹੁਣ ਸਿੱਧੀ ਸਿਲਾਈ ਹੈ, ਆਪਣੀ 5ਵੀਂ ਸਿਲਾਈ ਚੜਨ ਲੱਗੀ ਹੈ। ਲਾਲ ਫੰਦੇ 2 ਰਹਿ ਗਏ ਆਪਣੇ ਕੋਲ। ਜਿਹੜੇ ਵਾਈਟ ਫੰਦੇ ਆ ਉਹ 5 ਹੋ ਗਏ। ਫਿਰ ਵਾਈਟ ਫੰਦੇ 2, ਲਾਲ ਫੰਦੇ 2, ਵਾਈਟ ਫੰਦੇ 5। ਲਾਲ ਫੰਦੇ 2। ਸਾਰੀ ਸਿਲਾਈ ਆਪਾਂ ਇਸ ਤਰ੍ਹਾਂ ਹੀ ਕੰਪਲੀਟ ਕਰ ਲੈਣੀ ਹੈ।
उल्टी सिलाई, वाइट फंदे ਜਿਹੜੇ ਆਪਣੇ ਇਹ ਆਪਣੇ 6 फंदे हो जाएंगे, लाल फंदा अपने कोल 1 रह जाऊगा। फिर वाइट फंदे 6, लाल फंदा 1। पूरी सिलाई आप इस तरह ही कंप्लीट करांगे। ਹੁਣ ਆਪਾਂ ਜਿਸ ਤਰ੍ਹਾਂ ਡਿਜ਼ਾਈਨ ਸ਼ੁਰੂ ਕੀਤਾ ਸੀ ਡੱਬੀ ਆਪਣੀ ਓਨੀ ਕੰਪਲੀਟ ਹੋ ਗਈ ਆ। ਇੱਕ ਵਾਈਟ ਫੰਦਾ 6 ਫੰਦੇ ਲਾਲ ਸ਼ੁਰੂ ਕੀਤੇ ਸੀ, ਹੁਣ ਆਪਣੇ 6 ਫੰਦੇ ਵਾਈਟ ਹੋ ਗਏ, ਇੱਕ ਲਾਲ ਰਹਿ ਗਿਆ। ਹੁਣ ਆਪਾਂ ਪੂਰੀ ਸਿਲਾਈ ਵਾਈਟ ਹੀ ਚੜਾਵਾਂਗੇ। ਸਾਰੀ ਸਿਲਾਈ ਇਸ ਤਰ੍ਹਾਂ ਸਿੱਧੀ ਕੰਪਲੀਟ ਕਰਾਂਗੇ ਆਪਾਂ। ਹੁਣ ਉਲਟੀ ਸਿਲਾਈ, ਪਰ ਇਹ ਵੀ ਆਪਾਂ ਇੰਜ ਸਿੱਧੇ ਸਿੱਧੇ ਪਾਸੇ ਚੜਾਉਣੀ ਆ, ਇਹ ਉਲਟੀ ਨਹੀਂ ਚੜਾਉਣੀ, ਇਹ ਵੀ ਸਿਲਾਈ ਆਪਾਂ ਸਿੱਧੀ ਹੀ ਬਣਾਵਾਂਗੇ। ਆਪਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਵੱਟਾਂ ਵਾ ਇਹ ਵੱਟਾਂ ਪਾਉਣੀਆਂ, ਇਸ ਕਰਕੇ ਇਹ ਵੀ ਸਿਲਾਈ ਆਪਾਂ ਸਿੱਧੀ ਸਿੱਧੀ ਚੜਾ ਕੇ ਕੰਪਲੀਟ ਕਰਾਂਗੇ। ਹੁਣ ਸਿੱਧੇ ਪਾਸੇ ਆਪਾਂ ਉਲਟੀ ਸਿਲਾਈ ਚੜਾਵਾਂਗੇ ਤਾਂ ਕਿ ਆਪਣੀਆਂ 2 ਵੱਟਾਂ ਕੰਪਲੀਟ ਹੋ ਜਾਣ। ਇੰਜ ਆਪਾਂ 2 ਵੱਟਾਂ ਜਿਹੜੀਆਂ ਇਹ ਕੰਪਲੀਟ ਕਰਨੀਆਂ। ਹੁਣ ਇਹ ਉਲਟੀ ਸਿਲਾਈ ਚੜਾਵਾਂਗੇ ਪੂਰੀ। ਉਲਟੀ ਸਿਲਾਈ ਆਪਾਂ ਉਲਟੀ ਪਲੇਨ ਬਣਾਵਾਂਗੇ। ਪਹਿਲਾਂ ਆਪਾਂ ਸਿੱਧੇ ਪਾਸੇ ਨੂੰ ਸਿਲਾਈਆਂ ਸਿੱਧੀਆਂ ਸਿੱਧੀਆਂ ਚੜਾ ਗਿਆ, 2 ਵੱਟਾਂ ਪਾਈਆਂ, ਹੁਣ ਆਪਾਂ ਇਹ ਉਲਟੀ ਪਲੇਨ ਬਣਾਵਾਂਗੇ। ਹੁਣ ਆਪਾਂ ਇਸ ਤੋਂ ਅੱਗੇ ਆਹ ਡਿਜ਼ਾਈਨ ਅੱਗੇ ਕੰਪਲੀਟ ਕਰਾਂਗੇ। ਪਹਿਲਾਂ ਆਪਾਂ ਸ਼ੁਰੂ ਕਰਨ ਲੱਗਿਆਂ 6 ਫੰਦੇ ਲਾਲ ਪਾਏ ਸੀ, 1 ਫੰਦਾ ਚਿੱਟਾ ਪਾਇਆ ਸੀ। ਹੁਣ ਇੱਥੇ ਪਹਿਲਾਂ 1 ਫੰਦਾ ਲਾਲ ਬਣਾਵਾਂਗੇ ਆਪਾਂ, 6 ਫੰਦੇ ਚਿੱਟੇ ਬਣਾਵਾਂਗੇ। फिर 1 फंदा लाल, 6 फंदे चिट्टे, एक फंदा लाल। इस तरह ही आप पूरी सिलाई कंप्लीट करांगे। उल्टी सिलाई ते अपने जेड़े वाइट फंदे घटते जाने आ, लाल फंदे अपने वाधे जाने आ। पहले आप वाइट फंदे 6 पाए ही, हुण आपां 5 पा के 5 फंदे उनके 2 फंदे आपां लाल बनावांगे। फिर 5 फंदे चिट्टे, 2 फंदे लाल, 5 फंदे चिट्टे। इस तरह आपां पूरी सिलाई कंप्लीट करांगे। हुण सीधी सिलाई अपनी लाल फंदे अपने 3 हो जाएंगे, चिट्टे फंदे 4 रह जाएंगे। लाल फंदे 3, आ देखो इस तरह इधर नूं वधदे जाने। चिट्टे फंदे 4। इस तरह ही आप पूरी सिलाई कंप्लीट करांगे। और उल्टी सिलाई अपने कोल जेड़े चिट्टे फंदे ये 3 फंदे रह जाएंगे, जेड़े लाल आ वो 4 फंदे हो जाएंगे। चिट्टे फंदे 3, लाल फंदे 4। इस तरह ही आप पूरी सिलाई कंप्लीट करांगे। सीधी सिलाई अपने लाल फंदे जेड़े 5 हो जाने हैं, चिट्टे फंदे अपने को 2 रह जाने हैं।
ਹਰ ਸਿਲਾਈ ਆਪਣਾ ਇੱਕ ਫੰਦਾ ਇਧਰੋਂ ਕੱਢਦਾ ਜਾਂਦਾ, ਇੱਕ ਆਪਣਾ ਇਹ ਫੰਦਾ ਵੱਧਦਾ ਜਾਂਦਾ ਹੈ। ਫਿਰ ਲਾਲ ਫੰਦੇ ਆਪਣੇ 5 ਹੋ ਗਏ, ਚਿੱਟੇ ਫੰਦੇ 2 ਰਹਿ ਗਏ। ਇਸ ਤਰ੍ਹਾਂ ਹੀ ਆਪਾਂ ਪੂਰੀ ਸਿਲਾਈ ਕੰਪਲੀਟ ਕਰਾਂਗੇ। ਉਲਟੀ ਸਿਲਾਈ ਹੁਣ ਆਪਣੇ ਕੋਲ ਵਾਈਟ ਫੰਦਾ 1 ਰਹਿ ਜਾਣਾ ਹੈ, ਜਿਹੜੇ ਹੈਗੇ ਆ ਲਾਲ ਫੰਦੇ ਉਹ 6 ਹੋ ਜਾਣੇ ਆ। ਇੱਥੇ ਆਪਣੀ ਡੱਬੀ ਜਿਹੜੀ ਆ ਇਹ ਕੰਪਲੀਟ ਹੋ ਗਈ। ਫਿਰ ਵਾਈਟ ਫੰਦਾ 1, ਲਾਲ ਫੰਦੇ 6। ਇਸ ਤਰ੍ਹਾਂ ਹੀ ਆਪਾਂ ਪੂਰੀ ਸਿਲਾਈ ਚੜਾਵਾਂਗੇ ਉਲਟੀ। ਆ ਵੇਖੋ ਆਪਣਾ ਇੰਜ ਹੀ ਇਹ ਡਿਜ਼ਾਈਨ ਇਸ ਤਰ੍ਹਾਂ ਹੀ ਅੱਗੇ ਅੱਗੇ ਜਾਈ ਜਾਣਾ ਵਾ। ਹੁਣ ਇਹਦੇ ਉੱਤੇ ਆਪਾਂ ਲਾਲ ਸਿਲਾਈ ਪਲੇਨ ਚੜਾ ਦਿੰਨੇ ਇੱਕ। ਜਿਹੜੇ ਚਿੱਟੇ ਫੰਦੇ ਉਹ ਵੀ ਲਾਲ ਹੋ ਜਾਣਗੇ। ਕੱਟ ਦੇ। ਇਸ ਤਰ੍ਹਾਂ ਹੀ ਉੱਤੇ ਆਪਣਾ ਉੱਤੇ ਡਿਜ਼ਾਈਨ ਤਿਆਰ ਹੁੰਦਾ ਜਾਣਾ ਹੈ। ਹੁਣ ਪਹਿਲੇ ਆ ਮੈਂ ਲਾਲ ਡੱਬੀ ਬਣਾਈ, ਚਿੱਟੀ ਬਣ ਗਈ ਲਾਲ। ਹੁਣ ਫਿਰ ਇਹਦੇ ਉੱਪਰ ਆ ਲਾਲ ਸ਼ੁਰੂ ਹੋ ਜਾਣੀ, ਜਿੱਦਾਂ ਆ ਸ਼ੁਰੂ ਹੋਈ ਆ। ਇਦਾਂ ਹੀ ਇਹਨੂੰ ਡਿਜ਼ਾਈਨ ਨੂੰ ਅੱਗੇ ਅੱਗੇ ਖੜ ਕੇ ਕੰਪਲੀਟ ਕਰੋ ਤੇ ਇੱਕ ਬਹੁਤ ਵਧੀਆ ਡਿਜ਼ਾਈਨ ਤਿਆਰ ਹੋ ਗਿਆ।